सारे प्यार ते सत्कार नाल आखो जी
सदगुरु जी ने दो गल कही है अपन जिना समा कहना है एकाग्रता नाल ते सावधानी नाल सरवण करन दी खेतर करनी है ताकि गल समझ विच पै सके। गुरु अर्जन साहब महाराज जी ने दो गल कही है पहला साहिब ते दूजा दाता। प्रभु जीओ तू मेरो साहिब दाता तुसी मेरे साहिब हो ते दाते हो। हुण ध्यान देना शब्द साहिब ते दाता आया है आपां गुरबाणी विचों पहला समझांगे कि साहिब किहने हन ते दाते किहने हन। साहिब किहने हन ते दाते किहने हन पहला गुरबाणी समझा जी पहला साहिब वाले कही साहिब मेरा एक है भाई एक है साहिब मेरा एक है। सतगुरु जी ने तीन बारी आखे एक बार नहीं दो बारी नहीं तीन बारी आखे जिम्मे आप बच्चे दुकान से कोई चीज रखी हम बच्चा सुखा है मां पहले बच्चे को कहती है कि पुत्र दुकान तो खंड लैके आनी सानू फिक्र होता है कि शायद पता तुरना लगे असि तुरने का फिर बार मारते हैं पुत्र पता लग गया कि लैके आने खंड लैके आनी सानू फिर भी नहीं आता असि कापी से लेके देते हैं भी खंड लैके आनी है। सतगुरु जी ने तीन बार ही कहा है एक है एक बार आखिर भाई एक है दूसरी बार आखिर साहिब मेरा एक है तीन बार आखिर तब गल दृढ़ हो जाए पक्की हो जाए बिल्कुल ही है परमात्मा एक ही है। अगे है दाता दाते बारे आप घरों भी पढ़ते हैं दत्ता है दाता एक है सब को दे रणहार देता है तो कोई गल ना लुकाई ते साफ साफ दसी कोई टहर ना कमाई
कीड़िया को सिख लै कीड़िया ने काबू बनाया है अगर पता
इधर उड़े की बाकी मगर बढ़ गई है पर गुरुदार जगह कहते हैं जैसे उन्हें गुमार चार चलत तलत नाने मेरे के देने में लो नदी के नदी दार पाजी देखे जे मेरे को पंजर गए भी काम एक को लैंड में पंजर गए जे मेरे को पंजर गए को लैंड में पंजर गए अगला हिरन जिधर गायब है बाकी मगर जान गए पर गुरुदार जी कहते हैं जैसे मेरे गुमार चार चलत तलत नाने जतर पकड़ आई रुपाती रमक तन उते रण है जिते कटी अगला अगला हिरन जाएगा बाकी मगर जाएगी अगला हिरन छाल मारेगा बाकी छाल मारेगी इस बात है उन्होंने अगे पैदोदार जी कहते हैं कहते चीटी खाद मृग सन मुको पास ले लागे जाए एक कीड़ी मगर सारे कीड़े तुर पे सारे कीड़े एक कीड़ी पिछे तुर पे सारिया कुंडा पूरी पिछे तुर पे सारे हिरने के हिरने पिछे तुर पे पर पैदोदार जी कहते हैं कीटी खाद मृग सन मुको पास ले लागे जाए अगे का लगा सारे मगर तुर पे पैदोदार जी कहते हैं प्राणी गुरु पंथ साध पर बंदा गुरु का राह छड़ के प्राणी गुरु पंथ साध चलत आगे आना है अज्ञानी बंदा गलत राह चलता है अज्ञानी बंदा गलत राह तुरता है गुरु का पंथ छड़ के गुरु का राह छड़ के तो कीड़ी अगे कीड़ी लगी है कुंजे अगे कुंज लगी है हिरना अगे हिरन लगे हैं पर तेरे बिना गुरु गोबिंद सिंह महाराज लगे सन तेरे अगे गुरु नानक पातशाह लगे सन तुम ओहदे अगे कुछ पिछे भी तुरिया असीं अपने राह वक्खो वक्खरे बना ले अपनियां वक्खो वक्खरी सोच बना ले गुरु वाली सोच नूं गुरु वाली सिक्ख्या नूं गुरु वाले सिद्धांत नूं भुला दिता है वाहिगुरु दास जी कहिंदे सन कीती खा जो मृग सन मुको पासे लागे जाहे प्राणी गुरु पंथ साध चलत अज्ञान है पर बंदा गुरु दा राह छड्ड के अज्ञानता विच ठोकरां खा रिहा है अज्ञानता विच ठोकरां खा रिहा है सतगुरु दी बाणी कहिंदी है गुर कहे आसा काज कमाओ गुर की करनी काहे भाओ जो गुरु ने क्या कार कमाई गुरु दी करनी तो भजिए ना गुरु दी सिक्ख्या तो गुरु दे सिद्धांत तो भजिए ना सतगुरु जी ने किन्ना प्यारा समझाया है पर असीं समझण वास्ते तैयार नहीं हैं असीं इह साखी बड़ी वार सुनी है कि भाई मती दास दे नाम ते हारा रखिआ गिआ है भाई मती दास नूं पुछिआ गिआ मती दास साहब भाई तूं पकड़ा ते बन के की लिआ जाएगा ਕੀ ਤੂੰ ਆਪਣੇ ਗੁਰੂ ਨੂੰ ਛੱਡਣ ਵਾਲੇ ਤਿਆਰ ਹੈ ਤੇ ਭਾਈ ਮਨਦਾਸ ਕਹਿੰਦਾ ਭਾਵੇਂ ਕੀ ਕਰ ਮੈਨੂੰ ਮੈਂ ਨਹੀਂ ਛੱਡਾਂਗਾ ਅੱਜ ਦਾ ਆਪਣਾ ਕੀ ਹੈ ਕਿ ਜਿੰਨੇ ਕੋਲ ਭਾਈ ਮਨਦਾਸ ਇਹਨਾਂ ਦਾ ਸਿਰ ਤੇ ਆਲਾ ਰੱਖਿਆ ਹੋਵੇ ਤੇ ਉਹ ਇਹ ਕਹਿਣ ਕਿ ਕਮਲ ਮੈਨੂੰ ਵੱਢ ਦਿਓ ਮੈਂ ਗੁਰੂ ਨੂੰ ਛੱਡਣ ਵਾਲੇ ਤਿਆਰ ਨਹੀਂ ਹੈ ਕਿੰਨੇ ਕੋਲ ਹਨ ਗਿਣਤੀ ਕਰਕੇ ਵੇਖੀ ਭਾਈ ਸੁਵੇਖ ਸਿੰਘ ਸ਼ਾਹਬਾਸ ਸੰਗਰ ਕਿੰਨੇ ਕੋਲ ਹਨ ਭਾਈ ਕਾਲ ਸਿੰਘ ਲੱਭਦਾ ਨਹੀਂ ਹੈ ਤੇ ਸਾਨੂੰ ਆਪਣੀ ਚੌਧਰਾ ਵੀ ਪਈ ਹੋਈ ਹੈ ਆਪਣੀ ਪ੍ਰਧਾਨੀ ਵੀ ਪਈ ਹੋਈ ਹੈ ਕਿ ਸਾਡੀ ਪ੍ਰਧਾਨੀ ਦਾ ਕੁਛ ਲੈ ਨੌਲੇ ਬੜੀ ਬੁਲਾਏ ਪੈ ਰਹੀ ਹੈ ਤਬਾਹ ਹੋ ਰਹੀ ਹੈ ਨਸ਼ੇ ਦੇ ਗਰਕ ਹੋ ਰਹੀ ਹੈ ਸਾਨੂੰ ਆਪਣੀ ਪ੍ਰਧਾਨੀ ਦੀ ਪਈ ਹੋਈ ਹੈ ਤੇ ਸਾਡੀ ਜਿਹੜੀ ਪ੍ਰਧਾਨੀ ਹੈ ਜਿਹੜਾ ਸਾਡਾ ਰੁਕਣਾ ਹੈ ਜਿਹੜਾ ਢਿੱਲਣਾ ਪੈ ਜਾਏ ਵੇ ਲੋਕੀ ਸਾਡੇ ਮਗਰੋਂ ਆਉਣੋ ਮੱਕ ਨਾ ਜਾਣ ਪਰ ਭਗਤ ਕਬੀਰ ਸਾਹਿਬ ਕਹਿੰਦੇ ਹਨ ਭਗਤ ਕਬੀਰ ਸਾਹਿਬ ਨੇ ਬੜਾ ਪਿਆਰਾ ਸਮਝਾਇਆ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਜੇ ਮਾਰਗ ਪੰਡਤ ਗਏ ਜਿਹੜੇ ਰਾਜ ਪੰਡਤ ਗਏ ਆਪਣੇ ਆਪ ਨੂੰ ਸਿਆਣੇ ਸਿਆਣੇ ਸਮਝਣ ਵਾਸਤੇ ਆਪਣੇ ਆਪ ਨੂੰ ਗਿਆਨੀ ਸਮਝਣ ਵਾਲੇ ਭਾਈ ਗੁਰਦਾਸ ਜੀ ਕਹਿੰਦੇ ਹਨ ਭਗਤ ਕਬੀਰ ਸਾਹਿਬ ਕਹਿੰਦੇ ਹਨ ਕਬੀਰ ਜੇ ਮਾਰਗ ਪੰਡਤ ਗਏ ਪਾਸ਼ਾ ਭਰੀ ਗਹੀਰ ਇੱਕ ਔਗਟ ਘਾਟੀ ਰਾਮ ਦੀ ਤੇ ਚੜ੍ਹ ਗਏ ਕਬੀਰ ਮੈਂ ਤੇ ਰਾਹ ਚੜ੍ਹ ਗਿਆ ਹਾਂ ਇਸ ਰਾਹ ਤੇ ਮੈਂ ਇਕੱਲਾ ਹੀ ਜਾ ਰਿਹਾ ਇਕੱਲਾ ਹੀ ਕਿਉਂਕਿ ਆਪਣੇ ਆਪ ਨੂੰ ਸਿਆਣੇ ਸਮਝਣ ਵਾਸਤੇ ਵਾਲੇ ਆਪਣੇ ਆਪ ਨੂੰ ਆਗੂ ਸਮਝਣ ਵਾਲੇ ਲੋਕਾਂ ਨੂੰ ਪਰਾਏ ਪਾ ਰਹੇ ਹਨ ਉਹਨਾਂ ਨੂੰ ਕੇਵਲ ਆਪਣੀ ਪ੍ਰਧਾਨੀ ਦੀ ਪਈ ਹੈ ਨੌਲੇ ਬੜੀ ਗਰਕ ਹੁੰਦੀ ਹੋ ਜਾਏ ਕੌਮ ਕਮਾਬ ਹੁੰਦੀ ਹੋ ਜਾਏ ਜੋ ਅਸੀਂ ਆਪਣੇ ਸਿਧਾਂਤ ਬਣਾਏ ਹਨ ਜੋ ਅਸੀਂ ਆਪਣੇ ਸਰੂਪ ਬਣਾਏ ਛੱਡਣ ਵਾਸਤੇ ਤਿਆਰ ਨਹੀਂ ਗੁਰੂ ਨੂੰ ਪੁੱਛਣ ਵਾਸਤੇ ਤਿਆਰ ਨਹੀਂ ਗੁਰੂ ਕੀ ਕਹਿੰਦਾ ਹੈ ਗੁਰਬਾਣੀ ਕੀ ਕਹਿੰਦੀ ਹੈ ਗੁਰਮਤਿ ਕੀ ਹੈ ਅਸੀਂ ਸਮਝਣ ਵਾਸਤੇ ਤਿਆਰ ਨਹੀਂ ਪਰ ਗੁਰੂ ਅਗਲੇ ਪਾਸ਼ਾ ਕਹਿੰਦੇ ਹਨ ਪ੍ਰਭੂ ਦੀਓ ਤੂੰ ਮੇਰੇ ਸਾਹਿਬ ਦਾਤਾ ਇਹ ਪਰਮਾਤਮਾ ਦੀ ਤੁਸੀਂ ਮੇਰੇ ਸਾਹਿਬ ਹੋ ਤੁਸੀਂ ਮੇਰੇ ਦਾਤੇ ਹੋ
ਗੁਰੂ ਦੀ ਬਾਣੀ ਅਮਰਤ ਹੈ, ਇਸ ਗੱਲ ਨੂੰ ਸਮਝਣ ਦੀ ਲੋੜ ਹੈ।
ਹੁੰਦਾ ਰਹੇਗਾ ਜਿਨ੍ਹਾਂ ਦੇ ਤਾਂ ਗੁਰੂ ਦੇ ਸ਼ਬਦ ਦਾ ਭੇਦ ਲਿਆ ਹੈ ਜਿਹਨੇ ਬਾਣੀ ਦਾ ਰਸ ਕੱਢ ਲਿਆ ਜਿਹਨੇ ਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ ਉਹਦੇ ਸਾਰੀਆਂ ਵਿਘਨ ਸਾਰੀਆਂ ਰੁਕਾਵਟਾਂ ਮੁੱਕ ਗਈਆਂ ਗੁਰੂ ਦਾ ਰਾਖਾ ਬਣ ਗਿਆ ਤੇ ਆਖਰੀ ਬੰਦ ਵਿੱਚ ਪਾਤਸ਼ਾਹ ਕਹਿੰਦੇ ਹਨ ਕਰ ਸੇਵਾ ਸੇਵਕ ਹੇ ਸੇਵਕ ਐਸੇ ਗੁਰੂ ਦੀ ਸੇਵਾ ਕਰ ਪਰ ਵੀ ਆਪਣੇ ਜਿਨ ਮਨ ਕੀ ਇਸ ਪੁਜਾਈ ਜਿਹਨੇ ਤੇਰੇ ਮਨ ਦੀ ਇੱਛਾ ਪੂਰੀ ਕਰ ਦਿੱਤੀ ਹੁਣ ਧਿਆਨ ਦੇਣਾ ਮਨ ਦੀ ਇੱਛਾ ਕੀ ਹੈ ਅਸੀਂ ਕਿਹਾ ਭੁਲੇਖਾ ਖਾ ਜਾਂਦੇ ਹਾਂ ਕੋਈ ਬੰਦਾ ਕਹੇ ਮੈਨੂੰ ਗੱਡੀ ਚਾਹੀਦੀ ਹੈ ਇਹ ਮੇਰੇ ਮਨ ਦੀ ਇੱਛਾ ਹੈ ਕੋਈ ਕਹੇ ਮੈਨੂੰ ਪੁੱਤ ਚਾਹੀਦਾ ਮੇਰੀ ਮਨ ਦੀ ਇੱਛਾ ਹੈ ਗੁਰਬਾਣੀ ਇਹਨੂੰ ਮਨ ਦੀ ਇੱਛਾ ਨਹੀਂ ਮੰਨਦੀ ਸਤਿਗੁਰ ਦੀ ਬਾਣੀ ਨਹੀਂ ਕਹਿੰਦੀ ਹੈ ਬੰਦੇ ਦੀ ਮਨ ਦੀ ਇੱਛਾ ਕੀ ਹੈ ਸੁੱਖ ਦੀ ਪ੍ਰਾਪਤੀ ਸਹਿਜ ਦੀ ਪ੍ਰਾਪਤੀ ਆਨੰਦ ਦੀ ਪ੍ਰਾਪਤੀ ਖੇੜੇ ਦੀ ਪ੍ਰਾਪਤੀ ਬੰਦਾ ਸੁੱਖ ਚਾਹੁੰਦਾ ਹੈ ਸਤਿਗੁਰ ਦੀ ਬਾਣੀ ਕਹਿੰਦੀ ਹੈ ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ ਰੱਬ ਦੀ ਮਨ ਦੀ ਇੱਛਾ ਪੂਰੀ ਕਰਨ ਵਾਲਾ ਹੈ ਤੇ ਬੰਦੇ ਦੀ ਮਨ ਦੀ ਇੱਛਾ ਸੁੱਖ ਸਹਿਜ ਆਨੰਦ ਸਤਿਗੁਰ ਦੀ ਬਾਣੀ ਵਿੱਚ ਇੱਕ ਉਪਦੇਸ਼ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਪਾਤਸ਼ਾਹ ਕਹਿੰਦੇ ਹਨ ਦੁੱਖ ਕੋ ਸੁੱਖ ਕੋ ਮੰਗੈ ਸਭ ਕੋ ਬੰਦਾ ਕੀ ਮੰਗਦਾ ਸੁੱਖ ਮੰਗਦਾ ਸੁੱਖ ਕੋ ਮੰਗੈ ਸਭ ਕੋ ਦੁੱਖ ਨ ਮੰਗੈ ਕੋਈ ਕੋਈ ਬੰਦਾ ਦੁੱਖ ਮੰਗਣ ਵਾਸਤੇ ਨਹੀਂ ਹੁੰਦਾ ਸੁੱਖ ਮੰਗਣ ਵਾਸਤੇ ਹੁੰਦਾ ਹੈ ਤੇ ਪਾਤਸ਼ਾਹ ਕਹਿੰਦੇ ਮੇਰੇ ਮਨ ਨੂੰ ਸੁੱਖ ਹੋ ਗਿਆ ਹੈ ਮੇਰੇ ਮਨ ਨੂੰ ਸ਼ਾਂਤੀ ਆ ਗਈ ਹੈ ਟਿਕਾ ਆ ਗਿਆ ਸਹਿਜ ਆ ਗਿਆ ਹੈ ਮੇਰੇ ਮਨ ਦੀ ਇੱਛਾ ਪੂਰੀ ਹੋ ਗਈ ਹੈ ਨਾਨਕ ਦਾਸ ਪਾਚੈ ਬਲਿਹਾਰ ਹੈ ਨਾਨਕ ਦਾਸ ਉਸ ਗੁਰੂ ਦੇ ਬਲਿਹਾਰ ਕਰਦਾ ਹੈ ਉਸ ਪਰਮਾਤਮਾ ਦੇ ਬਲਿਹਾਰ ਕਰਦਾ ਹੈ ਜਿਨ ਪੂਰਨ ਪੈਦ ਰਖਾਈ ਪੈਦ ਕਹਿੰਦੇ ਇੱਜ਼ਤ ਨੂੰ ਜਿਹਨੇ ਮੇਰੀ ਇੱਜ਼ਤ ਰੱਖ ਲਈ ਹੈ ਮੇਰੀ ਪੈਦ ਰੱਖ ਲਈ ਹੈ ਮੇਰੀ ਬਾਂਹ ਫੜ ਲਈ ਹੈ ਕਿਤੇ ਗੁਰੂ ਨੂੰ ਬਾਂਹ ਫੜਾ ਲਈ ਫਿਰ ਜ਼ਿੰਦਗੀ ਜਿਉਣ ਦਾ ਆਨੰਦ ਵੱਖਰਾ ਹੋਏਗਾ ਜ਼ਿੰਦਗੀ ਜਿਉਣ ਦਾ ਖੁਸ਼ੀ ਜ਼ਿੰਦਗੀ ਜਿਉਣ ਦਾ ਜੋ ਆਨੰਦ ਹੈ ਉਹ ਵੱਖਰਾ ਹੋ ਜਾਏਗਾ ਇਹਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਆਪਣਾ ਬਾਣੀ ਦੀ ਪਹਿਲੀ ਪੁੜੀ ਤੇ ਆਖਿਆ ਹੈ ਆਨੰਦ ਪਿਆ ਵੀ ਪਾਏ ਸਤ ਗੁਰੂ ਮੈਂ ਪਾਇਆ ਮੈਂ ਗੁਰੂ ਨੂੰ ਪਾ ਲਿਆ ਤੇ ਆਨੰਦ ਹੋ ਗਿਆ ਅਸੀਂ ਕਹਿੰਦੇ ਰੱਬੀ ਮੇਲੇ ਤਾਂ ਆਨੰਦ ਆਏਗਾ ਅਸੀਂ ਕਹਿੰਦੇ ਹਾਂ ਬਜੇ ਰੋਟੀ ਮੇਲੇ ਤਾਂ ਆਨੰਦ ਆਏਗਾ ਗੁਰੂ ਨੂੰ ਮਿਲਣਾ ਵੀ ਆਉਂਦੇ ਹੀ ਨਹੀਂ ਜਦੋਂ ਗੁਰੂ ਨੂੰ ਮਿਲਣਾ ਤੇ ਆਵਾਂਗੇ ਉਦੋਂ ਆਨੰਦ ਹੋਵੇਗਾ ਉਦੋਂ ਖੁਸ਼ੀ ਹੋਏਗੀ ਕਿਹੜਾ ਹੋਏਗਾ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਮੈਨੂੰ ਆਨੰਦ ਆ ਗਿਆ ਹੈ ਕਿਉਂਕਿ ਮੈਂ ਆਪਣੀ ਬਾਹ ਗੁਰੂ ਨੂੰ ਫੜਾਈ ਹੈ ਹੁਣ ਕੋਈ ਜਿੰਨਾ ਮਰਜ਼ੀ ਨਹੀਂ ਲਏ ਜਿੰਨਾ ਮਰਜ਼ੀ ਨੂੰ ਭੁਲੇਖਾ ਤੇ ਪਾਉਂਦਾ ਯਤਨ ਕਰੇ ਪਰ ਮੈਂ ਗੁਰੂ ਦੀ ਮਾਤ ਗੁਰੂ ਦੀ ਸਿੱਖਿਆ ਛੱਡਣ ਨੂੰ ਤਿਆਰ ਨਹੀਂ ਮੈਨੂੰ ਪਹਿਲੇ ਤਾਂ ਕਬੀਰ ਸਾਹਿਬ ਕਹਿੰਦੇ ਕਬੀਰ ਸੰਤ ਨਸ਼ਾਦੈ ਸੰਤਈ ਜੋ ਕੋਟਕ ਮਿਲੈ ਅਸੰਤ ਮਲਿਆਵਰ ਭਯੰਗਮ ਵੇੜਿਓ ਮਲਿਆਵਰ ਕਹਿੰਦੇ ਹਨ ਚੰਦਰ ਨੂੰ ਭਯੰਗਮ ਕਹਿੰਦੇ ਹਨ ਸੱਪ ਨੂੰ ਜਿਵੇਂ ਚੰਦਰ ਨੂੰ ਸੱਪ ਲਿਪਟੇ ਹੋਏ ਚੰਦਰ ਨੂੰ ਸੱਪ ਨੇ ਲਪੇਟੇ ਵਾਲੇ ਹੁੰਦੇ ਹਨ ਇੱਥੇ ਕਈ ਸੱਪ ਹਨ ਜਿਹੜੇ ਗੁਰੂ ਦੇ ਸਿਧਾਂਤ ਨੂੰ ਲਪੇਟਾ ਮਾਰ ਕੇ ਬੈਠੇ ਨੇ ਗੁਰੂ ਦੇ ਸਿਧਾਂਤ ਦੀ ਮਹਿ ਬਾਹਰ ਨਾ ਜਾਏ ਕਈ ਸੱਪ ਗੁਰੂ ਨੂੰ ਚਿੰਬੜੇ ਹੋਏ ਹਨ ਪਾਤਸ਼ਾਹ ਕਹਿੰਦੇ ਹਨ ਜਿਨ੍ਹਾਂ ਨੇ ਆਪਣੀ ਮਤ ਗੁਰੂ ਦੀ ਮਾਂ ਦੇ ਵਸੋੜੀ ਹੋਈ ਹੈ ਸਤਿਗੁਰੂ ਜੀ ਕਹਿੰਦੇ ਹਨ ਇਹ ਮਰਿਆਦਾ ਚੰਦਰ ਨੂੰ ਸੱਪ ਲਪੇਟੇ ਵਾਲੇ ਵੀ ਹੋਣ ਤਾਂ ਵੀ ਚੰਦਰ ਦੀ ਸੁਗੰਧੀ ਬਾਹਰ ਆ ਹੀ ਜਾਂਦੀ ਹੈ ਤਾਂ ਵੀ ਚੰਦਰ ਦੀ ਮਹਿ ਬਾਹਰ ਆ ਹੀ ਜਾਂਦੀ ਹੈ ਪਾਤਸ਼ਾਹ ਕਹਿੰਦੇ ਹਨ ਮਰਿਆਦਾ ਕੋਈ ਕੰਨੋ ਵੇੜਿਓ ਤਾਂ ਸ਼ੀਤਲਤਾ ਨਾ ਭਜਨ ਜੇ ਚੰਦਰ ਨੂੰ ਸਾਹਮਣੇ ਲਪੇਟੇ ਵਾਲੇ ਹੋਣ ਚੰਦਰ ਨਾਲ ਵੀ ਆਪਣੀ ਸੁਗੰਧੀ ਛੱਡਦਾ ਨਹੀਂ ਆਪਣਾ ਸੁਭਾਅ ਛੱਡਦਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਕਰਨ ਨੂੰ ਕਈਆਂ ਦੇ ਆਪਣੀ ਮਤ ਵਸੁੜ ਕੇ ਸੱਪ ਵਾਂਗੂ ਲਪੇਟੇ ਮਾਰੇ ਹੋਏ ਤਾਂ ਗੁਰੂ ਦੀ ਸੁਗੰਧੀ ਬਾਹਰ ਆਏਗੀ ਆਤਮੀ ਦੇ ਕੱਲ ਆਏਗੀ ਗੁਰੂ ਦੀ ਸੁਗੰਧੀ ਅਸੀਂ ਹੋਰ ਨਹੀਂ ਸਕਦੇ ਇਹ ਚੰਦਨ ਹੈ ਇਹ ਆਪਣਾ ਸੁਭਾਅ ਬਦਲਣ ਨਹੀਂ ਹੈ ਸਾਨੂੰ